बड़ी खुशी हो रही है साडे नाल बॉलीवुड अदाकार अवतार गिल हो रही इस मंच के उत्ते आए हुए ने। सत श्री अकाल भाजी। सत श्री अकाल। बहुत बहुत स्वागत है जी इस मंच के उत्ते जी। सत श्री अकाल। थैंक यू। अच्छा मैनू बड़ी टेंशन सी जी भी एड्डी वड्डी शख्सियत की इंटरव्यू करनी है, कहो जे सवाल करूँ कहो जे गल्लां करूंगा जी। वड्डी का मतलब मेरी उम्र नाल नहीं, तुहाडा तजर्बा भी तुहाडा कामकार भी जिहड़ा बॉलीवुड च कीता आ बहुत वधिया है जी। बस हो गया समझ लो। मेरा दोस्त है जी वड्डा भरा आ जगमोहन धीमान, मैं उन्होंने पूछा मैं भी अवतार गिल की इंटरव्यू करनी है, कहता अच्छा अच्छा वो भट्ट कैंप वाला मैं रीकॉल किया जी, मैं देख मतलब हरेक महेश भट्ट की फिल्म के अवतार गिल होंगे जी। ये ट्यूनिंग किस तरह बैठी जी? कुछ नहीं यार, बस मैं पहली बार गया सी उहदे कोल काम मंगण वास्ते, ते मैं उन्होंने कहा यार मैं तेनों अगे भी मिलिया सीगा, तू मैनू पछाणदा नहीं हैगा, तां मैनू तेरे नाल मिल के कोई खुशी नहीं होई, मैं अज तो बाद तेनू मिलांगा नहीं। हुण लगे एक मुंडा जिहदे कोल काम नहीं, स्ट्रगल कर रहे हो, इस तरह गल कर रहा मैनू, उहनू इह गल बड़ी चंगी लगी, कहदा सरकार आपकी अदा हमको बहुत पसंद आई, अब हम आपको काम देंगे। वो ऐसी लाइकिंग होगी, दोस्ती होगी कि हर पिक्चर में वन आफ्टर अनदर असी इकट्ठे कर देंगे, साडा प्यार वध गया, दोस्ती होगी। मतलब महेश भट्ट दी तां इहो जी कोई फिल्म नहीं जिहदे विच अवतार गिल ना होवे। हाँ जब तक वो डायरेक्ट करते रहे ने तद तक सारियां फिल्मां कीतियां, जदों डायरेक्शन छड्डती उस तों बाद मैं नहीं काम कीता। मतलब जिहड़ा पंजाबियां दा धक्कड़ रवैया आ वी मूंह ती गल कह देनी आ, वो अवतार गिल नूं रास आ गई। वह बस वो अपना, मैं तां बाद च मैनूं लग्गिया मैं बेवकूफी वाली गल कीती आ, पर बेवकूफी वाली गल नाल वी फायदा हो गया। मतलब जिहड़ा पंजाबियां दा सुभाअ हैगा मुंबई दे विच वी किते ना किते अवतार गिल नूं फायदा अज वी दवा रिहा हैगा आ। नहीं उत्थे जरा इंडस्ट्री च थोड़ा होर तरह अपने आप नूं ढालना पैंदा हैगा, आ जो सोटा मारन वाली गल है वह नहीं चलती उत्थे इंडस्ट्री च। प्लस जो तुसीं काम करदे हो एक्सपीरियंस हुंदा तजर्बा हुंदा, फिर तुसीं सिख भी जाने हो भी किस तरह अपने आप नूं कंडक्ट करना, बिहेवियर किस तरह करना, तो हौली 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 करते करते आदमी उस हिसाब नाल अपने आप नूं ढाल लैंदा। अच्छा हो सकदा जी साडे दर्शकां नूं बहुत घट पता होवे भी अवतार गिल आ जिहड़ा एड्डी सोहणी पंजाबी बोलदे हैगे ने, भी जम्मिया पलिया मुंबई दे विच उत्थी पढ़िया उत्थी रहा आ, ताल्लुक जरूर पंजाब दे नाल हैगा आ? नहीं मैं जम्मिया इत्थे ही हाँ, मेरा जन्म लुधियाने जिले दे पिंड है मेरा कालख, मैं अपना जम्मिया पंजाब दा ही हाँ, पर मैं बंबई चले गया सी मैं 40 दिनों दा सी, फिर तो उत्थों दा ही हो गया। हाँ तां ही मैं अपना नूं कई वारी कहना मैं तो महाराष्ट्री हाँ, भाई इन्ने साल हो गए महाराष्ट्र रहिंदे हो, 50 साल तो ज़्यादा हो गए महाराष्ट्र रहिंदे हो, पर अपनी माँ बोली है यार, घरे अपना फादर मदर इन्हां नाल पंजाबी बोलदे, फिर घर वाली है उहदे नाल पंजाबी बोली दी है, बच्चे उत्थे जम्मे पले ने उहनां नूं नहीं आउंदी, कुड़ी तां फिर बोल लैंदी है, मुंडे नूं नहीं आउंदी, उह माड़ी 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 बोल लैंदा मैं ऐसा इस तरह करके। पंजाब नाल जुड़े होए हो जी अज वी? बिल्कुल बिल्कुल, मेरे अपना मदर फादर दोनों अखीर दे 10 साल जिहड़े उहनां ने गुजारे सी उह फिर मुड़ के लुधियाणे आ गए सी, ते हुण ते दोनों है नहीं वह गुजर गए ने, पर जब तक वह रहे ने मैं साल च 3-4 चक्कर मारदा सीगा, हुण भी मैं अपना चंडीगढ़ आउंदा रहना, साल च मेरे 2-3 चक्कर हुण भी लगते रहिंदे आ, जे मैं कहां शायद लोगों नूं भरोसा ना आवे, पर पता नहीं की गल है पंजाब खिचदा अपने आप नूं कुछ, मैनूं मैं मौका लभदा रहना, बहाना लभदा रहना भी मैनूं कोई पंजाब गेड़ा मारन दा मौका लगे, बस चाहे वह ड्रामा हो, चाहे शूटिंग हो, चाहे विआह हो, किसी ना किसी काम में किसी ना किसी बहाने मैं उस टाइम मैं नहीं देता भी मैं पैसा मैं मिल रहा है घट मिल रहा वध मिल रहा नहीं मिल रहा, पंजाब चलना तैयार हाँ मैं यार, और खास करके सियाल च जिवें हुण मौसम जब आप बैठे नवंबर दिसंबर जनवरी हो, खाण पीण दी मौज हो जाती है, बहुत मौज हो जाती है, पता नहीं क्यों यार ये है ही नहीं उत्थे। मैं आ रहा सी रास्ते ढाबे से रोटी खाधी मैं, तो उन्होंने मैं क्या यार एक दाल लिया एक सब्जी लिया रायता लिया दो रोटियां लिया, इन्नी स्वाद रोटी लगी हो, वो पानी विच कुछ गल है मिट्टी च कुछ गल है, चीजा यही उत्थे बनदियां ने पर स्वाद नहीं लगदियां। अच्छा मैं इंटरव्यू शुरू करन तों पहलां जब असीं गल्लां कर रहे सी, मतलब अवतार गिल नूं देखो वो नुक्कड़ नाटक वाला करैक्टर सामने आ जांदा है वह हो जांदा यार कदे कदे, वो पहला रोल सीगा वो कामयाब हो गया क्योंकि उस वेले बाकी कोई चैनल है नहीं सी, इक्को दूरदर्शन दा चैनल सी, लोकां कोल चॉइस है नहीं सीगी, तो लोग देखदे सी कुछ वह कुदरती बनया भी चंगा सीगा, तो हिट हो गया, फिर वह कादर भाई की छाप ही पै गई, अज तक मतलब 200 फिल्मा करन तो बाद भी लोग कादर भाई बड़े लोग कादर भाई करते हैं,
खैर भाई सलाम वालेकुम, मैं भी कह देना वालेकुम सलामिया कई बंद लगता मुसलमान ही मुसलमान लाए हाँ पर मैं ठीक है मतलब जेड़ा करैक्टर तो आड़े नौ नाल जुड़ जाता कितना कितने तो प्रोफेशनली तो लॉस भी होंगे है जी इंडस्ट्री दे विच पहला तो बहुत फायदा होंगे कि भाई तो काम बड़ा मिलता है लॉस तुसी नहीं कह सकते पर थोड़ा जे कह सकते भी वह तुम टाइपकास्ट कर देंगे ने फिर मुड़ मुड़ के हर बंदा चाहता है उस रोल च लियाइए वो थोड़ा जहा हो जाता एक्टर के वास्ते मतलब ग्रो करने वास्ते थोड़ा बिच अपना रोक आ जाती है बाकी लॉस वगैरह तो नहीं होता उसके फायदे ही ज्यादा होते हैं थिएटर नाल तुसीं पहले दिन तो जुड़े हुए हैगे जी अज भी कॉलेज दे जमाने तो कॉलेज दे जमाने तो अज भी बुरी तरह जुड़े हुए हैगे उस दे नाले जी नहीं बुरी तरह नहीं चंगी तरह जुड़िया होया मैं ता कह रहा सीगा तुसीं गल सुना रहे सी ना भी पैसा पूसा इहदे विच है नहींगा पैसा तो थिएटर च है ही नहीं खास करके हिंदी थिएटर बिल्कुल नहीं जे मराठी थिएटर उहदे च पैसा हैगा गुजराती थिएटर उहदे च पैसा हैगा हिंदी थिएटर च पैसा है ही नहीं इहदे तुसीं अपनी की कहने हो सैटिस्फैक्शन वास्ते जिहड़े तुहानूं रोल स्क्रीन ते नहीं मिलते टीवी ते या फिल्मां च उह तुसीं थिएटर च करके अपने दिल की पड़ास कढ़ सकदे हो प्लस तुहानूं चैलेंज मिलता है परफॉर्म करन दा लाइव ऑडियंस के सामने तो ऑडियंस के सामने इमीजिएटली लाफ्टर आउंदा है इमीजिएटली क्लैप आउंदी है उहदा स्वाद अलग हुंदा उहदा नशा अलग हुंदा फिल्म बनदे बनदे कद लगेगी कित्थे रिस्पोंस आई थिएटर च आई नहीं आई कित्थे देख हुंदी है तो इंस्टेंट जिहड़ा रिएक्शन मिलता ना ਉਹਦਾ ਸਵਾਦ ਅਲੱਗ ਹੈਗਾ ਲੱਖਾਂ ਰੁਪਏ ਵੀ ਬਣ ਜਾਂਦੇ ਹੋਣੇ ਜੀ ਥੀਏਟਰ 'ਚ ਥੀਏਟਰ 'ਚ ਮੇਰੇ ਖਿਆਲ ਨਾਲ ਕਿਸੇ ਨੇ ਨਹੀਂ ਬਣਾਏ ਉੱਥੇ ਜੇ ਇੱਕ ਵਾਰੀ ਚਾਹ ਪੀ ਕੇ ਦੂਜੀ ਵਾਰ ਉਹਦਾ ਵੀ ਪੁੱਛਦਾ ਯਾਰ ਹੁਣ ਤਾਂ ਪੀਤੀ ਸੀ ਯਾਰ ਚਾਹ ਉਹਦਾ ਚਾਹਾਂ ਵੀ ਗਿਰਦੇ ਨੇ ਕਈ ਵਾਰ ਤਾਂ ਜੇਬ 'ਚੋਂ ਪਾ ਕੇ ਕਰਨਾ ਪੈਂਦਾ ਉਹ ਮਤਲਬ ਜਿਹੜੇ ਬੰਦੇ ਥੀਏਟਰ ਨਾਲ ਜੁੜੇ ਹੋਏ ਨੇ ਜੀ ਉਹ ਇਹ ਜ਼ਰੂਰ ਆ ਜਿਹੜੀ ਇੰਟਰਨਲ ਸੈਟੀਸਫੈਕਸ਼ਨ ਹੈਗੀ ਆ ਜਿਹੜੀ ਤੁਹਾਡੀ ਮਤਲਬ ਰੂਹ ਦੀ ਖੁਰਾਕ ਹੈਗੀ ਆ ਉਹ ਥੀਏਟਰ ਤੋਂ ਹੀ ਪੂਰੀ ਹੁੰਦੀ ਹੈ ਬਿਲਕੁਲ ਮੈਂ ਕਹਿੰਦਾ ਜਿਸ ਦਿਨ ਚੰਗਾ ਸ਼ੋਅ ਕਰਕੇ ਨਿਕਲੀ ਦਾ ਬਾਹਰ ਪੂਰੀ ਬੋਤਲ ਦਾ ਨਸ਼ਾ ਹੁੰਦਾ ਉਦੋਂ ਫਿਰ ਗਰਦਨ ਟੇਢੀ ਹੁੰਦੀ ਸਾਡੀ ਆਕੜਨਾ ਫਿਰ ਅਸੀਂ ਸਿਆਣਦੇ ਨਹੀਂ ਕਿਸੇ ਨੂੰ ਕਿਸੇ ਨਾਲ ਸਿੱਧੇ ਨੂੰ ਗੱਲ ਸਿੱਧੇ ਮੂੰਹ ਨਹੀਂ ਸ਼ੋ ਕਰਕੇ ਆਇਆ ਹਿੱਟ ਹਾਂ ਇੰਨਾ ਨਸ਼ਾ ਹੁੰਦਾ ਤਾਂ ਉਹ ਥੀਏਟਰ ਦਾ ਬਸ ਜਨੂਨ ਹੈ ਹੋਰ ਕੁਛ ਨਹੀਂ ਜਿਹੜਾ ਵੀ ਬੰਦਾ ਕਰਦਾ ਹੈ ਉਹਦੇ ਪੈਸੇ ਵਾਸਤੇ ਨਹੀਂ ਕਰ ਸਕਦੇ ਕੁਛ ਨਿੱਜੀ ਗੱਲਾਂ ਜੀ ਹਾਂਜੀ ਬਾਲੀਵੁੱਡ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਪੰਜਾਬੀ ਅਦਾਕਾਰ ਕਲਾਕਾਰ ਹੈਗੇ ਨੇ ਜਿਹੜਾ ਦੇ ਸਾਰੀ ਉਹ ਬਾਲੀਵੁੱਡ ਇੰਡਸਟਰੀ ਸਾਂਭੀ ਹੋਈ ਆ ਪਰ ਪੰਜਾਬ ਲਈ ਕਦੇ ਬਹੁਤ ਜ਼ਿਆਦਾ ਉਹਨਾਂ ਦੇ ਹੰਭਲੇ ਦੇਖਣ ਨੂੰ ਨਹੀਂ ਮਿਲੇ ਹੈਗੇ ਕੀ ਹੈ ਗੱਲ ਕੀ ਹੈ ਆਪਣਾ ਨਰਿੰਦਰ ਕਿ ਜਿਸ ਤਰ੍ਹਾਂ ਇੰਡਸਟਰੀ ਲਫ਼ਜ਼ ਕਿਹਾ ਇੰਡਸਟਰੀ ਦਾ ਮਤਲਬ ਹੈ ਬਿਜ਼ਨਸ ਬਿਲਕੁਲ ਕਾਮਰਸ ਜਿੱਥੇ ਆਦਮੀ ਨੂੰ ਜੋ ਮਰਜ਼ੀ ਆਦਮੀ ਕਹਿੰਦਾ ਰਹੇ ਪੈਸਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ ਜਿਹੜਾ ਕਹਿੰਦਾ ਪੈਸਾ ਜ਼ਰੂਰੀ ਨਹੀਂ ਮੈਂ ਮੰਨਦਾ ਨਹੀਂ ਉਹ ਝੂਠ ਬੋਲਦਾ ਜਾਂ ਫਿਰ ਉਹ ਬੰਦਾ ਕਹਿੰਦਾ ਜਿਹਦੇ ਕੋਲ ਪੈਸਾ ਹੈ ਨਹੀਂ ਤੁਸੀਂ ਅਮੀਰ ਆਦਮੀ ਤੋਂ ਕਦੇ ਨਹੀਂ ਸੁਣੋਗੇ ਵੀ ਪੈਸਾ ਜ਼ਰੂਰੀ ਨਹੀਂ ਹੈ ਤੇ ਪੰਜਾਬੀ ਦਾ ਕੀ ਹੈ ਐਕਚੁਅਲੀ ਸਿਰਫ ਪੰਜਾਬੀ ਨਹੀਂ ਸਾਰੇ ਰੀਜਨਲ ਲੈਂਗੁਏਜ ਦਾ ਹੁੰਦਾ ਹੁਣ ਹਿੰਦੀ ਕੀ ਹੈ ਉਹਦੀ ਸਕੋਪ ਬੜਾ ਵੱਡਾ ਹੈਗਾ ਆਲ ਓਵਰ ਦੀ ਵਰਲਡ ਜਾਂਦੀ ਹੁਣ ਤਾਂ ਖੈਰ ਪੰਜਾਬੀ ਵੀ ਜਾਣ ਲੱਗ ਗਈਆਂ ਫਿਲਮਾਂ ਉਹਨਾਂ ਦਾ ਬਜਟ ਛੋਟਾ ਹੁੰਦਾ ਉਹ ਬਣਾਉਣ ਵਾਲੇ ਵੀ ਆਪਣੇ ਡਰਦੇ ਨੇ ਜਾਣ ਤੋਂ ਸੋਚਦੇ ਨੇ ਯਾਰ ਪਤਾ ਨਹੀਂ ਕਿੰਨਾ ਕੁ ਪੈਸਾ ਲਊਗਾ ਕਈ ਵਾਰ ਇਸ ਤਰ੍ਹਾਂ ਹੋਇਆ ਕਿ ਮੈਂ ਸਮਝਦਾ ਇਹ ਵਨ ਆਫ ਦਾ ਰੀਜ਼ਨ ਹੈ ਕਿ ਲੋਕ ਮੇਰੇ ਕੋਲ ਨਹੀਂ ਆਉਂਦੇ ਮੈਂ ਅੱਗੇ ਵੀ ਕਹਿ ਚੁੱਕਿਆ ਆਪਣਾ ਟੀਵੀ 'ਤੇ ਬਈ ਉਹਨਾਂ ਨੂੰ ਲੱਗਦਾ ਇੱਥੋਂ ਲੈ ਲਓ ਯਾਰ ਸਵੇਰ ਦੀ ਰੋਟੀ ਖਾ ਕੇ ਆਊਗਾ ਰਾਤ ਨੂੰ ਜਾ ਕੇ ਘਰੇ ਖਾ ਲੂਗਾ ਇਹਨੂੰ ਬੰਬਈ ਬੁਲਾਵਾਂਗੇ ਪਲੇਨ ਦਾ ਟਿਕਟ ਦੇਣਾ ਪਊ ਪਤਾ ਨਹੀਂ ਕਿਹੜੇ ਹੋਟਲ 'ਚ ਠਹਿਰੂਗਾ ਉੱਤੋਂ ਪੈਸੇ ਵੀ ਲਊਗਾ ਕੀ ਲੋੜ ਹੈ ਕੁਛ ਲੋਕ ਡਰਦੇ ਵੀ ਨਹੀਂ ਆਪਣਾ ਅਪਰੋਚ ਕਰਦੇ ਤੁਸੀਂ ਨਿੱਜੀ ਪੱਧਰ ਤੇ ਫਿਲਮਾਂ ਕਰਨ ਦੇ ਹੱਕ ਦੇ ਵਿੱਚ ਹੈਗੇ ਹੋ ਬਿਲਕੁਲ ਹੈਗਾ ਮੈਂ ਕਹਿੰਦਾ ਮੈਨੂੰ ਪੰਜਾਬੀ ਪਿਕਚਰ ਕਰਨ ਨੂੰ ਮੈਂ ਤਰਸਦਾ ਇੰਨਾ ਸ਼ੌਕ ਹੈ ਮੈਨੂੰ ਇੰਨਾ ਕਿਉਂਕਿ ਪੰਜਾਬ ਆਉਣ ਦਾ ਬਹਾਨਾ ਮਿਲਦਾ ਮੈਂ ਬਹਾਨਾ ਲੱਭਦਾ ਕਰੋ ਪੰਜਾਬੀ ਪਿਕਚਰ ਮੈਂ ਸੋਚ ਕੇ ਆਉਂਦਾ ਵੀ ਪੰਜਾਬੀ ਪਿਕਚਰ ਆ ਉਹਨੇ ਪੈਸੇ ਨਹੀਂ ਮਿਲਣਗੇ ਫਿਰ ਵੀ ਤਿਆਰ ਹਾਂ ਮੈਂ ਅੱਛਾ ਤੁਹਾਡੇ ਵਰਗੇ ਉਹ ਮੁੰਬਈ ਦੇ ਵਿੱਚ ਹੋਰ ਵੀ ਬਹੁਤ ਸਾਰੇ ਪੰਜਾਬੀ ਅਦਾਕਾਰ ਕਲਾਕਾਰ ਹੋਣਗੇ ਜਿਹੜੇ ਪੰਜਾਬੀ ਫਿਲਮਾਂ 'ਚ ਕੰਮ ਕਰਨਾ ਚਾਹੁੰਦੇ ਨੇ ਪਰ ਉਹਨਾਂ ਤੱਕ ਅਪਰੋਚ ਨਹੀਂ ਕੀਤੀ ਜਾਂਦੀ ਹੈਗੀ ਬਿਲਕੁਲ ਕਦੇ ਇਹੋ ਜਿਹੀ ਗੱਲਬਾਤ ਹੁੰਦੀ ਹੈ ਉੱਥੋਂ ਦੇ ਅਦਾਕਾਰਾਂ ਦੇ ਨਾਲ ਨਹੀਂ ਬਹੁਤ ਸਾਰੇ ਐਕਟਰ ਨੇ ਜਿਹੜੇ ਆਪਣਾ ਕੈਰੈਕਟਰ ਐਕਟਰ ਨੇ ਬੜੀ ਗੱਲ ਹੁੰਦੀ ਰਹਿੰਦੀ ਹੈ ਪੰਜਾਬੀ ਪਿਕਚਰ ਯਾਰ ਤੂੰ ਕਰ ਗਿਆ ਯਾਰ ਅਗਲੀ ਵਾਰ ਕਹੂਗਾ ਤੂੰ ਮੇਰੇ ਕੋਲ ਵੀ ਬੋਲੋ ਯਾਰ ਮੇਰੇ ਕੋਲ ਲੈ ਕੇ ਚੱਲ ਲਾ ਹੁਣ ਇੱਕ ਯਾਰ ਦੋਸਤ ਸਾਡੇ ਨਾਲ ਟੀਵੀ ਤੇ ਕੰਮ ਕਰਦਾ ਸ਼ਸ਼ੀ ਕਿਰਨ ਉਹਨੇ ਪਿੱਛੇ ਇੱਕ ਪਿਕਚਰ ਕੀਤੀ ਸੀ ਮਿੰਨੀ ਪੰਜਾਬ ਕਹਿੰਦਾ ਯਾਰ ਬੜਾ ਮਜ਼ਾ ਆਇਆ ਯਾਰ ਪੰਜਾਬੀ ਪਿਕਚਰ ਕਰਕੇ ਯਾਰ ਅਵਤਾਰ ਤੂੰ ਅਗਲੀ ਵਾਰ ਜਾਏ ਤਾਂ ਮੈਂ ਚੱਲਣਾ ਸਾਡਾ ਦੋਸਤ ਹੈ ਜਾਵੇਦ ਖਾਨ ਉਹ ਪੰਜਾਬੀ ਆਪਣਾ ਬੋਲ ਲੈਂਦਾ ਟੁੱਟੀ ਭੱਜੀ ਯਾਰ ਮੇਰੇ ਕੋਲ ਲੈ ਕੇ ਚੱਲਣਾ ਮੁੰਜੇ ਪੰਜਾਬੀ ਪਿਕਚਰ ਕਰਨੀ ਹੈ ਮਤਲਬ ਨੋਨ ਪੰਜਾਬੀ ਵੀ ਕਰਨ 'ਚ ਇੰਟਰਸਟਿਡ ਹੈ ਇਹ ਨਹੀਂ ਕਿ ਪੰਜਾਬੀ ਹੈਗੇ ਰਾਕੇਸ਼ ਬੇਦੀ ਹੈ ਭਰਤ ਕਪੂਰ ਹੈ ਦੀਪ ਢਿੱਲੋਂ ਤਾਂ ਕਰਦੇ ਹੀ ਹੈਗਾ ਕਵਲਜੀਤ ਕਰਦੇ ਹੀ ਹੈਗਾ ਰਾਣਾ ਜੰਗ ਬਹਾਦਰ ਕਰਦੇ ਹੀ ਹੈਗਾ ਬੜੇ ਸਾਰੇ ਐਕਟਰ ਨੇ ਹੋ ਜਿਹੜੇ ਇੰਟਰਸਟਿਡ ਨੇ ਪਰ ਉਹ ਨਹੀਂ ਬਣਦੀ ਗੱਲ ਨਹੀਂ ਬਣਦੀ ਅੱਛਾ ਭਾਜੀ ਅਸੀਂ ਜਿਹੜੇ ਪੰਜਾਬ ਦੇ ਵਿੱਚ ਬੈਠੇ ਹਾਂ ਜਾਂ ਕਿਤੇ ਵੀ ਪੰਜਾਬੀ ਦੁਨੀਆ ਭਰ 'ਚ ਬੈਠੇ ਹੈਗੇ ਨੇ ਇਹ ਬੜੀ ਕਰਿਓਸਿਟੀ ਹੁੰਦੀ ਹੈ ਕਿ ਜਿਹੜੇ ਮੁੰਬਈ ਪੰਜਾਬੀ ਅਦਾਕਾਰ ਬੈਠੇ ਹੈਗੇ ਨੇ
ਉਹਨਾਂ ਦੀ ਰਹਿਣੀ ਬਹਿਣੀ ਕਿਹੋ ਜਿਹੀ, ਉਹਨਾਂ ਦੀ ਗੱਲਬਾਤ ਦਾ ਤਰੀਕਾ ਕਿਹੋ ਜਿਹਾ, ਆਪਸ 'ਚ ਕਿਵੇਂ ਗੱਲਾਂ ਕਰਦੇ ਨੇ ਉਹ, ਇਹ ਬੜੀ ਕਿਉਰਿਓਸਿਟੀ ਲੋਕਾਂ ਨੂੰ ਜਾਣਨ ਦੀ ਹੁੰਦੀ ਹੈ। ਅਸੀਂ ਨਾ ਜਦੋਂ ਆਪਸ 'ਚ ਮਿਲਦੇ ਹਾਂ ਪੰਜਾਬੀ ਤੇ ਇਵੇਂ ਹੀ ਗੱਲ ਕਰੀ ਦੀ ਹੈ ਜਿਵੇਂ ਆਪਾਂ ਬੈਠੇ ਹੁਣ। ਹਾਂ, ਬਾਕੀ ਕੀ ਹੈ ਰਹਿਣੀ ਬਹਿਣੀ ਤੁਹਾਡਾ ਜਿਹਾ ਜਾਂ ਹੌਲੀ ਹੌਲੀ ਜਿਸ ਐਟਮੋਸਫੀਅਰ ਹੁੰਦਾ ਹੈ, ਤੁਹਾਡਾ ਸਟੇਟਸ ਹੁੰਦਾ, ਉਹ ਹੌਲੀ ਹੌਲੀ ਚੇਂਜ ਹੋ ਜਾਂਦਾ, ਜਾਣ ਬੁੱਝ ਕੇ ਨਹੀਂ ਹੁੰਦਾ, ਹੌਲੀ ਹੌਲੀ ਹੋ ਜਾਂਦਾ। ਤੁਸੀਂ ਬੰਦਾ ਤਰੱਕੀ ਕਰਦਾ ਜਾਂਦਾ ਅਤੇ ਉਹ ਸਟੇਟਸ ਚੇਂਜ ਹੋ ਜਾਂਦਾ, ਪਰ ਜਦੋਂ ਅਸੀਂ ਆਪਸ 'ਚ ਮਿਲਦੇ ਹਾਂ ਤਾਂ ਉਵੇਂ ਜੱਫੀ ਪਾ ਕੇ, ਆ ਬਈ ਕੀ ਹਾਲ ਤੇਰਾ, ਬੜੇ ਜ਼ਿਆਦਾ ਤੋਂ ਮਿਲਿਆ ਜੀ, ਤੂੰ ਫੋਨ ਨਹੀਂ ਕੀਤਾ ਯਾਰ, ਉਹ ਉਸੇ ਤਰ੍ਹਾਂ ਹੀ ਮਿਲਦੇ ਜਿਵੇਂ ਆਪਾਂ ਇੱਥੇ ਗੱਲ ਕਰਦੇ ਹਾਂ, ਹੈ ਤਾਂ ਬੰਦੇ ਹੀ ਨਾ ਯਾਰ। ਬਿਲਕੁਲ ਠੀਕ। ਫਿਰ ਉਹ ਬਦਲਣਾ ਕੀ ਹੈ ਦੱਸ ਮੈਨੂੰ, ਉਹ ਮੇਰੇ ਜਿਹੜੇ ਕੋਈ ਲੱਗਦਾ ਗੱਲਬਾਤ 'ਚ ਵੀ ਮੈਂ ਉੱਥੇ 50 ਸਾਲ ਤੋਂ ਵੱਧ ਹੋ ਗਏ ਮੈਨੂੰ ਬੰਬਈ ਗਏ ਨੂੰ। ਨਹੀਂ ਮੈਂ ਤਾਂ ਹੀ ਪੁੱਛਿਆ ਜੀ, ਤੁਸੀਂ ਤਾਂ ਬਿਲਕੁਲ ਹੀ ਨਾ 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 ਨਾ, ਇਹ ਸਾਰੇ ਆਪਣੇ ਜਿੰਨੇ ਪੰਜਾਬੀ ਭਰਾ ਨੇ ਸਾਰੇ ਗੱਲਬਾਤ ਇਵੇਂ ਕਰਦੇ ਆ, ਮਿਲਦੇ ਇਵੇਂ ਜੱਫੀ ਪਾ ਕੇ ਮਿਲਦੇ ਨੇ। ਤੁਹਾਡੀ ਤਾਂ ਭਾਸ਼ਾ ਜੀ ਟਿਪੀਕਲ ਲੁਧਿਆਣੇ ਵਾਲੀ ਹੈਗੀ ਹੈ। ਮੈਂ ਫਿਰ ਹੋਇਆ ਜੋ ਮਾਲਵੇ ਦਾ। ਹਾਂ ਹਾਂ, ਤਾਂ ਹੀ ਮੈਂ ਕਿਹਾ ਜੀ 40 ਦਿਨ ਦੇ ਸੀ ਜਦੋਂ ਉੱਥੇ ਗਏ, ਪਰ ਭਾਸ਼ਾ ਮੈਨੂੰ ਲੱਗਦਾ 40 ਦਿਨ ਅਸੀਂ ਭਾਸ਼ਾ ਨਾਲੇ ਲੈ ਗਏ ਸੀ ਇੱਥੋਂ। ਬਈ ਭਾਸ਼ਾ ਕਿਵੇਂ ਬਦਲ ਜੂ, ਮਾਂ ਬੋਲੀ ਕਿਵੇਂ ਬਦਲ ਜੂਗੀ। ਹਾਂ, ਤਾਂ ਹੀ ਤਾਂ ਉਹਨੂੰ ਮਾਂ ਬੋਲੀ ਕਹਿੰਦੇ ਨੇ, ਮਦਰ ਟੰਗ। ਅੱਛਾ ਭਾਜੀ, ਮੁੰਬਈ ਤੋਂ ਸਾਡੇ ਕੋਲ ਇਸ ਮੰਚ ਤੇ ਬੰਦਾ ਆਇਆ ਹੋਵੇ ਤੇ ਅਸੀਂ ਉਹਨਾਂ ਤੋਂ ਧਰਮਿੰਦਰ ਭਾਜੀ ਦਾ ਹਾਲ ਚਾਲ ਨਾ ਪੁੱਛੀਏ, ਇਹ ਨਹੀਂ ਹੋ ਸਕਦਾ। ਬਿਲਕੁਲ ਬਿਲਕੁਲ, ਧਰਮ ਭਾਜੀ ਬਾਰੇ ਮਤਲਬ ਗੱਲ ਨਾ ਹੋਵੇ ਤੇ ਮਤਲਬ ਸਵਾਦ ਹੀ ਨਹੀਂ ਆਉਂਦਾ, ਇੰਟਰਵਿਊ ਹੋਵੇ ਔਰ ਜਾਂ ਕੋਈ ਪ੍ਰੋਗਰਾਮ ਹੋਵੇ। ਧਰਮ ਭਾਜੀ ਪੰਜਾਬ ਦੀ ਸ਼ਾਨ ਹੈ, ਭਾਵੇਂ ਹਿੰਦੁਸਤਾਨ ਦੀ ਸ਼ਾਨ ਹੈ, ਦੁਨੀਆਂ ਦੀ ਸ਼ਾਨ ਹੈ, ਔਰ ਉਹਨਾਂ ਦੀ ਜਿੰਨੀ ਸਿਫਤ ਕੀਤੀ ਜਾਵੇ ਉਨੀ ਘੱਟ ਹੈ। ਮੈਂ ਤਾਂ ਬਹੁਤ ਰਿਸਪੈਕਟ ਕਰਦਾ ਉਹਨਾਂ ਦੀ, ਮੈਨੂੰ ਬਹੁਤ ਪਿਆਰ ਕਰਦੇ ਨੇ, ਮੈਂ ਉਹਨਾਂ ਦੇ ਨਾਲ ਆਪਣਾ ਉੱਠਦਾ ਬੈਠਦਾ, ਘਰੇ ਜਾਂਦਾ, ਜਦ ਮਰਜ਼ੀ ਘਰੇ ਚਲਾ ਜਾਵਾਂ, ਬਿਲਕੁਲ ਛੋਟੇ ਭਰਾ ਦੀ ਤਰ੍ਹਾਂ ਟ੍ਰੀਟ ਕਰਦੇ ਨੇ, ਬਹੁਤ ਜ਼ਿਆਦਾ ਪਿਆਰ ਦਿੰਦੇ ਨੇ। ਇਸੇ ਤਰ੍ਹਾਂ ਜਿੰਨੇ ਬੰਦੇ ਆਉਣ ਔਰ ਖੁੱਲ੍ਹ ਕੇ ਜੱਫੀ ਪਾ ਕੇ ਬਿਲਕੁਲ ਦਿਲੋਂ, ਮੈਨੂੰ ਲੱਗਦਾ ਜਦੋਂ ਬੰਦਾ ਆਪਣੇ ਰੂਟਸ ਤੋਂ ਦੂਰ ਚਲੇ ਜਾਂਦਾ ਹੈ, ਉੱਥੇ ਜਾ ਕੇ ਜਦੋਂ ਆਪਸ 'ਚ ਇਕੱਠੇ ਹੁੰਦੇ ਨੇ, ਪਿਆਰ ਹੋਰ ਜ਼ਿਆਦਾ। ਬਿਲਕੁਲ ਬਿਲਕੁਲ, ਔਰ ਭਾਜੀ ਤਾਂ ਬਿਲਕੁਲ ਦੇਸੀ ਬੰਦੇ ਨੇ, ਜੱਟ ਬਿਲਕੁਲ, ਅਜੇ ਤੱਕ ਉਹਨਾਂ ਨੂੰ ਵੀ ਦੇਖ ਕੇ ਜੋ ਮਿਲਣ ਦਾ, ਇਹ ਨਹੀਂ ਲੱਗਦਾ ਵੀ ਕਿਸੇ ਐਡੇ ਵੱਡੇ ਸਟਾਰ ਧਰਮਿੰਦਰ ਨੂੰ ਮਿਲ ਰਿਹਾ, ਤਾਂ ਲੱਗੇ ਬੰਦਾ ਆਪਣਾ ਹੀ ਬੰਦਾ, ਇੱਥੇ ਦਾ ਹੀ ਬੰਦਾ ਹੈਗਾ। ਹਾਂ, ਥੋੜੇ ਦਿਨਾਂ ਵਾਸਤੇ ਉੱਥੇ ਗਿਆ ਸੀ ਪਰ ਹੈ ਇੱਥੇ ਦਾ ਹੀ ਆ। ਮੈਨੂੰ ਲੱਗਦਾ ਜੀ ਉਹਨਾਂ ਦਾ ਵੀ ਜਿਹੜਾ ਪੰਜਾਬ ਦਾ ਮੋਹ ਹੈਗਾ ਦੁਬਾਰਾ ਜਾਗ ਰਿਹਾ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਤੁਹਾਡੇ ਫਾਦਰ ਮਦਰ ਇੱਥੇ ਆ ਗਏ ਸੀਗੇ ਪੰਜਾਬ ਦੇ ਵਿੱਚ, ਇਹ ਮੈਨੂੰ ਲੱਗਦਾ ਬਹੁਤ ਵੱਡੀ ਗੱਲ ਆ ਕਿ ਆਪਣੇ ਜਿਹੜੀ ਉਮਰ ਦੇ ਅੰਤਮ ਦੌਰ ਦੇ ਵਿੱਚ ਜਾ ਕੇ ਬੰਦਾ ਆਪਣੇ ਜਿਹੜੇ ਰੂਟਸ ਨੂੰ ਬਹੁਤ ਮਿਸ ਕਰਨ ਲੱਗ ਜਾਂਦਾ ਹੈਗਾ ਆ। ਕੀ ਹੁੰਦਾ ਕਿ ਜਵਾਨੀ ਤੁਸੀਂ ਇੰਨੇ ਬਿਜ਼ੀ ਹੁੰਦੇ ਹੋ ਕੁਝ ਦੁਨਿਆਵੀ ਗੱਲਾਂ 'ਚ ਜਾਂ ਕੁਝ ਪ੍ਰੋਫੈਸ਼ਨ 'ਚ, ਉਸ ਵੇਲੇ ਤੁਹਾਡਾ ਧਿਆਨ ਇੱਧਰ ਜਾਂਦਾ ਨਹੀਂ, ਹੌਲੀ ਹੌਲੀ ਕੀ ਹੈ ਕਿ ਉਹ ਸਾਰੇ ਕੰਮ ਤੁਸੀਂ ਸਾਰੇ ਪਹਿਲੂ ਜ਼ਿੰਦਗੀ 'ਚ ਦੇਖ ਲਏ, ਸਕਸੈਸ ਵੀ ਦੇਖ ਲਈ, ਫੇਲੀਅਰ ਵੀ ਦੇਖ ਲਈ, ਚੰਗਾ ਟਾਈਮ ਵੀ ਦੇਖ ਲਿਆ, ਮਾੜਾ ਵੀ ਦੇਖ ਲਿਆ, ਸਭ ਕੁਝ ਹੈ, ਫਿਰ ਤੁਹਾਡੀ ਸਮਝ ਵੀ ਵੱਧਦੀ ਉਮਰ ਦੇ ਨਾਲ ਨਾਲ, ਫਿਰ ਆਦਮੀ ਲੱਗਦਾ ਕਿ ਨਹੀਂ ਯਾਰ ਜਿਹੜੀ ਗੱਲ ਰੂਟਸ ਵਿੱਚ ਹੈ ਨਾ, ਜਿਹੜੀ ਸਾਡੇ ਕਲਚਰ 'ਚ ਹੈ, ਜਿਹੜੀ ਸਾਡੀ ਮਿੱਟੀ 'ਚ ਹੈ, ਸਾਡੇ ਹੱਡਾਂ 'ਚ ਹੈ, ਉਹ ਫਿਰ ਆਦਮੀ ਨੂੰ ਰਿਅਲਾਈਜੇਸ਼ਨ ਜ਼ਿਆਦਾ ਹੁੰਦਾ ਹੈ, ਹੁੰਦਾ ਉਦੋਂ ਵੀ ਹੈ ਪਰ ਉਸ ਵੇਲੇ ਧਿਆਨ ਕਿਤੇ ਹੋਰ ਚਲਿਆ ਜਾਂਦਾ। ਅੱਛਾ, ਪੰਜਾਬੀ ਪੜ੍ਹ ਲੈਂਦੇ ਹੋ ਜੀ ਤੁਸੀਂ? ਮੈਂ ਪੜ੍ਹ ਵੀ ਲੈਣਾ, ਲਿਖ ਵੀ ਲੈਣਾ। ਮੁੰਬਈ ਜਾ ਕੇ ਸਿੱਖੀ ਉੱਥੇ ਕੋਈ? ਉੱਥੇ ਉੱਥੇ ਮੈਂ ਸਕੂਲ ਪੜ੍ਹੀ, ਉੱਥੇ ਮੈਂ ਪੰਜਾਬੀ ਸਕੂਲ 'ਚ ਪੜ੍ਹਿਆ ਸੀ, ਗੁਰੂ ਨਾਨਕ ਹਾਈ ਸਕੂਲ। ਤੇ ਬੱਚੇ ਜੀ, ਤੁਸੀਂ ਵੈਸੇ ਦੱਸਿਆ ਬੇਟੀ? ਹਾਂ, ਬੱਚੇ ਮੇਰੇ ਇੱਕ ਮੁੰਡਾ ਹੈ, ਕੁੜੀ ਹੈ, ਉਹ ਉੱਥੇ ਦੇ ਜੰਮੇ ਨੇ, ਉਹ ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਹੋਏ ਨੇ, ਉਹਨਾਂ ਨੂੰ ਨਹੀਂ ਆਉਂਦੀ ਨਾ ਲਿਖਣੀ ਨਾ ਪੜ੍ਹਨੀ, ਕੁੜੀ ਪੰਜਾਬੀ ਬੋਲ ਲੈਂਦੀ ਹੈ, ਮੁੰਡਾ ਅਜੇ ਥੋੜ੍ਹੀ ਸਿੱਖ ਰਿਹਾ ਹੌਲੀ ਹੌਲੀ। ਮਤਲਬ ਤੁਸੀਂ ਪੰਜਾਬ ਮੁੰਬਈ ਦੇ ਵਿੱਚ ਵੀ ਜਿਉਂਦਾ ਰੱਖਿਆ ਹੋਇਆ ਹੈ ਜੀ? ਸਰ, ਪੰਜਾਬ ਨੇ ਸਾਨੂੰ ਜਿਉਂਦਾ ਰੱਖਿਆ, ਅਸੀਂ ਕਾਹਦਾ ਜਿਉਂਦਾ ਰੱਖਿਆ ਸੀ। ਪੰਜਾਬ, ਕਿਆ ਬਾਤ ਹੈ, ਵਾਹ। ਅੱਛਾ ਭਾਜੀ, ਇੰਨੀ ਚੰਗੀ ਪੰਜਾਬੀ ਬੋਲਣ ਦੇ ਨਾਲ ਨਾਲ ਤੁਸੀਂ 7-8 ਹੋਰ ਭਾਸ਼ਾਵਾਂ ਦੇ ਵਿੱਚ ਵੀ ਫਿਲਮਾਂ 'ਚ ਕੰਮ ਕੀਤਾ ਹੈਗਾ, ਥੋੜ੍ਹਾ ਉਹਨਾਂ ਬਾਰੇ ਜ਼ਰੂਰ ਦੱਸੋ ਜੀ। ਗੁਜਰਾਤੀ ਪਿਕਚਰਾਂ ਮੈਂ 2 ਕੀਤੀਆਂ, ਮਰਾਠੀ ਕੋਈ ਮੈਂ 3 ਫਿਲਮਾਂ ਕੀਤੀਆਂ, 2 ਤੇਲਗੂ ਕੀਤੀਆਂ, 1 ਬੰਗਾਲੀ ਕੀਤੀ, 1 ਭੋਜਪੁਰੀ ਕੀਤੀ, 1 ਅੰਗਰੇਜ਼ੀ ਕੀਤੀ, ਤੇ ਹਿੰਦੀ ਦਾ ਤਾਂ ਕੋਈ ਹਿਸਾਬ ਹੀ ਨਹੀਂ। 7-8 ਭਾਸ਼ਾਵਾਂ ਦੇ ਵਿੱਚ ਹੋ ਗਏ। ਹਾਂਜੀ ਹਾਂਜੀ। ਅੱਛਾ, ਜਦੋਂ ਸ਼ੁਰੂ ਕੀਤਾ ਸੀ ਕਾਲਜ ਦੇ ਟਾਈਮ ਦੇ ਵਿੱਚ ਥੀਏਟਰ ਤੁਸੀਂ ਕਰਨਾ ਸ਼ੁਰੂ ਕੀਤਾ? ਹਾਂਜੀ ਹਾਂਜੀ। ਮੁਕਾਮ ਇੱਥੇ ਹੋਇਆ ਸੀ ਕਿ ਫਿਲਮਾਂ ਨਾਟਕਾਂ ਦੇ ਵਿੱਚ ਹੀ ਰੋਜ਼ੀ? ਨਹੀਂ, ਉਸ ਟਾਈਮ ਨਹੀਂ ਸੀ ਇੰਨਾ ਖਿਆਲ, ਜੋ ਉਸ ਟਾਈਮ ਤੇ ਬਸ ਸਿਰਫ ਨਾਟਕ ਕਰਨ ਦਾ ਹੀ ਜਨੂੰਨ ਸੀਗਾ ਕਿ ਨਾਟਕ ਕਰਨਾ, ਉਸ ਟਾਈਮ ਨਹੀਂ ਸੋਚਿਆ। ਉਹ ਤੇ ਅਚਾਨਕ ਜਦੋਂ ਨਾਟਕ ਕਰਦੇ ਕਰਦੇ ਬਾਹਰ ਨਿਕਲੇ ਤਾਂ ਇੱਕ ਫਿਲਮ ਆਉਣੀ ਸੀ ਯਸ਼ ਚੋਪੜਾ ਦੀ, ਨੂਰੀ। ਹਾਂਜੀ ਹਾਂਜੀ। ਹਾਂ, ਉਹਦੀ ਸ਼ੂਟਿੰਗ 'ਤੇ ਉਹ ਜਾ ਰਹੇ ਸੀ, ਮੈਂ ਉਹਨਾਂ ਦੇ ਮਗਰ ਪੈ ਗਿਆ, ਯਾਰ ਮੈਨੂੰ ਵੀ ਲੈ ਚਲੋ, ਯਾਰ ਮੈਨੂੰ ਵੀ ਲੈ ਚਲੋ, ਯਾਰ ਮੈਨੂੰ ਵੀ ਲੈ ਚਲੋ, ਉਹ ਲੈ ਗਏ ਸੀਗੇ। ਤਾਂ ਉਹਦੇ 'ਚ ਐਵੇਂ ਹੀ ਆਪਣਾ 2-4 ਜਗ੍ਹਾ ਨਜ਼ਰ ਆ ਰਿਹਾ, ਕਿਤੇ ਖੜਾ, ਕਿਤੇ ਬੈਠਾ, ਕਿਤੇ ਕਦੀ ਲੈਣ, ਮਤਲਬ ਧੱਕੇ ਨਾਲੇ ਬੜੇ ਹੋਏ ਫਿਲਮਾਂ ਦੇ। ਹਾਂ, ਉੱਥੇ ਵੀ ਧੱਕਾ ਹੀ ਲੱਗਾ। ਪਰ ਹੁਣ ਸੰਤੁਸ਼ਟ ਹੋ ਜੀ ਜਿਹੜਾ ਕੰਮ ਕੀਤਾ ਹੁਣ ਤੱਕ ਦਾ? ਮੈਨੂੰ ਇੱਦਾਂ ਲੱਗਦਾ ਐਕਟਰ ਕਦੇ ਸੰਤੁਸ਼ਟ ਨਹੀਂ ਹੁੰਦਾ, ਜਿੱਦਣ ਐਕਟਰ ਸੰਤੁਸ਼ਟ ਹੋ ਗਿਆ ਉੱਦਣ ਉਹ ਖਤਮ ਹੋ ਜੂਗਾ। ਐਕਟਰ ਨੂੰ ਹਮੇਸ਼ਾ ਲੱਗਦਾ, ਔਰ ਮੈਨੂੰ ਤਾਂ ਖਾਸ ਕਰਕੇ ਲੱਗਦਾ, ਮੈਨੂੰ ਲੱਗਦਾ ਕਿ ਯਾਰ ਮੈਂ ਆਪਦਾ ਕੀਤਾ ਹੋਇਆ ਕੰਮ ਨਹੀਂ ਦੇਖ ਸਕਦਾ,
ਮੈਨੂੰ ਕੰਮ ਕਰਨ ਤੋਂ ਬਾਅਦ ਲੱਗਦਾ ਯਾਰ ਬਹੁਤ ਮਾੜਾ ਕੀਤਾ ਤੇ ਵਧੀਆ ਹੋ ਸਕਦਾ ਸੀਗਾ। ਮਤਲਬ ਇੰਪਰੂਵਮੈਂਟ ਦੀ ਜਿਹੜੀ ਗੁੰਜਾਇਸ਼ ਹੈ ਹਮੇਸ਼ਾ ਰੱਖਦੇ ਹੈ 100% ਇੰਪਰੂਵਮੈਂਟ ਦੀ, 1% ਨਹੀਂ 100% ਹੁੰਦੀ ਹੈ ਕਿ ਯਾਰ ਇਹ ਤਾਂ ਬਹੁਤ ਹੀ ਮਾੜਾ ਕੰਮ ਕੀਤਾ, ਮੈਂ ਇਹ ਮੈਂ ਨਹੀਂ ਦੇਖਣਾ ਯਾਰ, ਹਾਂ ਇਦਾਂ ਹੋ ਜਾਂਦਾ। ਅੱਛਾ ਭਾਜੀ, ਇੰਨੇ ਚੰਗੀ ਤੁਹਾਡੀ ਸ਼ਖਸੀਅਤ, ਇੰਨੇ ਵਧੀਆ ਇਨਸਾਨ ਹੋ, ਫਿਲਮਾਂ 'ਚ ਸਾਰੇ ਤੁਸੀਂ ਪੁੱਠੇ ਰੋਲ ਕਰਦੇ ਨਹੀਂ? ਹੁਣ ਨਹੀਂ ਕਰਦਾ, ਉਹ ਸ਼ੁਰੂ ਸ਼ੁਰੂ 'ਚ ਸਾਰੇ ਨੈਗੇਟਿਵ ਰੋਲ ਮਿਲੇ ਉਹ ਕੀਤੇ, ਹੁਣ ਤਾਂ ਪੋਜ਼ਿਟਿਵ ਰੋਲ ਬਹੁਤ ਕਰ ਰਿਹਾ ਤੇ ਕਾਮੇਡੀ ਰੋਲ ਕਾਫੀ ਕਰ ਰਿਹਾ। ਕਾਮੇਡੀ ਪਿਕਚਰ ਤੁਸੀਂ ਜੇ ਰੰਗੀਲਾ ਦੇਖੀ ਸੀ, ਉਹਦੇ ਵਿੱਚ ਕਾਮੇਡੀ ਰੋਲ ਸੀ, ਕਿਆ ਕੂਲ ਹੈ ਮੈਂ ਉਹ ਕਾਮੇਡੀ ਸੀਗੀ, ਆਪਣਾ ਸਪਨਾ ਮਨੀ ਮਨੀ ਉਹ ਕਾਮੇਡੀ ਸੀ, ਤੇ ਹੁਣ ਤਾਂ ਬਹੁਤ ਸਾਰੇ ਕਾਮੇਡੀ ਔਰ ਪੋਜ਼ਿਟਿਵ ਰੋਲ ਕਰਦਾ, ਹੁਣ ਤਾਂ ਲੋਕ ਮੈਨੂੰ ਕਹਿੰਦੇ ਆ ਯਾਰ ਤੂੰ ਨੈਗੇਟਿਵ ਲੱਗਦਾ ਨਹੀਂ। ਅੱਛਾ, ਮੈਂ ਜਿਸ ਤਰ੍ਹਾਂ ਬ੍ਰੇਕ ਤੇ ਜਾਣ ਤੋਂ ਪਹਿਲਾਂ ਗੱਲ ਕੀਤੀ ਸੀ ਵੀ ਅਵਤਾਰ ਗਿੱਲ ਹੋਰਾਂ ਨੇ ਆਪਣਾ ਨਾਂ ਵੀ ਪੂਰਾ ਪੰਜਾਬੀ ਟੱਚ ਵਾਲਾ ਉਹੀ ਰੱਖਿਆ, ਨਹੀਂ ਬਾਲੀਵੁੱਡ ਜਾ ਕੇ ਉਹ ਐਵੀ ਗਿੱਲ ਬਣ ਜਾਣਾ? ਨਾ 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 ਨਾ, ਇੰਨਾ ਵਧੀਆ ਨਾਂ ਹੈ ਮਾਂ ਪਿਓ ਦਾ ਰੱਖਿਆ ਹੋਇਆ, ਮੈਂ ਕੌਣ ਉਹਨਾਂ ਨੂੰ ਚੇਂਜ ਕਰਨ ਵਾਲਾ ਜਾਂ ਰਿਜੈਕਟ ਕਰਨ ਵਾਲਾ, ਇਦੋਂ ਵਧੀਆ ਨਾਂ ਹੋ ਹੀ ਨਹੀਂ ਸਕਦਾ। ਵਾਹ ਜੀ ਵਾਹ, ਬੜੀ ਵਧੀਆ ਗੱਲ ਕਹਿਤੀ ਤੁਸੀਂ। ਵੈਸੇ ਦਰਸ਼ਕ ਖੁਸ਼ ਹੋ ਗਏ ਹੋਣੇ ਵੀ ਠੀਕ ਹੈ, ਬੰਦਾ ਦੇਸੀ ਆ ਸਾਡੇ ਵਰਗਾ ਹੀ ਆ। ਨਹੀਂ ਹੁਣ ਜਿਹੜੀ ਗੱਲ ਸੱਚੀ ਹੈ ਸੱਚੀ ਹੈ, ਹੋਰ ਆਪਣੇ ਤਾਂ ਪਤਾ ਤੈਨੂੰ ਸਿੱਖਾਂ ਚੋਂ ਆਪਣਾ ਮਾੜਾ ਚੋਂ ਨਾਂ ਕਢਾਉਂਦੇ ਨੇ, ਆਪਣਾ ਗ੍ਰੰਥ ਸਾਹਿਬ ਚੋਂ ਕਢਾਉਂਦੇ ਨੇ, ਤਾਂ ਇੰਨਾ ਵਧੀਆ ਮਾਂ ਪਿਓ ਨੇ ਨਾਂ ਰੱਖਿਆ, ਮੈਂ ਕੌਣ ਉਹਨਾਂ ਚੇਂਜ ਕਰਨ ਵਾਲਾ। ਅੱਛਾ, ਕੋਈ ਇਹੋ ਜਿਹੀ ਇੱਛਾ ਹਲੇ ਵੀ ਮਨ ਦੇ ਵਿੱਚ ਹੈਗੀ ਆ ਜਿਹੜੀ ਬੜੇ ਪੁਰਾਣੀ ਮਿੱਥੀ ਹੋਈ ਸੀ ਹਲੇ ਤੱਕ ਪੂਰੀ ਨਾ ਹੋਈ ਹੋਵੇ? ਯਾਰ ਇਨਸਾਨ ਦੀਆਂ ਇੱਛਾਵਾਂ ਤੇ ਕਦੇ ਪੂਰੀਆਂ ਹੁੰਦੀਆਂ ਹੀ ਨਹੀਂ। ਕੋਈ ਇੱਕ ਟਾਰਗੇਟ ਰੱਖਿਆ ਹੋਵੇ, ਕੋਈ ਇੱਕ ਅੱਧੀ ਜਿਹੜੀ ਗੱਲ ਇਸ ਮੰਚ ਤੇ ਕੀਤੀ ਜਾ ਸਕਦੀ ਹੋਵੇ? ਬਸ ਇੱਕ ਗੱਲ ਇਹ ਜੀ, ਕੋਈ ਨਹੀਂ, ਮੈਂ ਤੇ ਹਮੇਸ਼ਾ ਇਹ ਕਹਿਣਾ ਵੀ ਰੱਬਾ ਤੰਦਰੁਸਤ ਰੱਖੀ, ਹੱਸਦਾ ਖੇਡਦਾ ਰੱਖੀ, ਜਦ ਤੱਕ ਰੱਖੀ, ਸਭ ਤੋਂ ਵੱਡੀ ਖੁਆਇਸ਼ ਤਾਂ ਹੁਣ ਜਿਹੜੀ ਹੈ ਇਹੀ ਹੈ, ਸਮਝ ਆਏ ਕਿ ਪਰਿਵਾਰ 'ਚ ਤੰਦਰੁਸਤੀ ਰਹੇ, ਸੁੱਖ ਸ਼ਾਂਤੀ ਰਹੇ, ਰੋਟੀ ਮਾਲਕ ਉੱਪਰ ਵਾਲਾ ਅੱਜ ਤੱਕ ਦੇਈ ਜਾ ਰਿਹਾ ਤੇ ਅੱਗੇ ਵੀ ਦੇ ਦੂਗਾ ਉਹ, ਬਾਕੀ ਬਹੁਤ ਵੱਡੀ ਚਾਹਤ ਨਹੀਂ ਹੈ, ਠੀਕ ਹੈ ਜਿੰਨੀ ਗੁਜ਼ਰ ਗਈ ਵਧੀਆ ਗੁਜ਼ਰ ਗਈ, ਬਾਕੀ ਵੀ ਇਸੇ ਤਰ੍ਹਾਂ ਗੁਜ਼ਰ ਜਾਏ ਤੇ ਬਹੁਤ। ਕੋਈ ਜ਼ਿੰਦਗੀ ਪ੍ਰਤੀ ਗਿਲਾ ਸ਼ਿਕਵਾ? ਗਿਲੇ ਸ਼ਿਕਵੇ ਚੱਲਦੇ ਰਹਿੰਦੇ ਨੇ, ਪਰ ਗਿਲੇ ਕਰਨੇ ਕਿਸੇ ਨਾਲ, ਆਪਣੇ ਆਪ ਹੀ ਨਾਲ ਕਰਨੇ ਨੇ, ਤਾਂ ਉਹਨਾਂ ਦਾ ਫਾਇਦਾ ਕੀ ਆ? ਉਹ ਤਾਂ ਚੱਲ ਰਿਹਾ ਜ਼ਿੰਦਗੀ, ਕਭੀ ਖੁਸ਼ੀ ਕਭੀ ਗਮ, ਤਾਰਾ ਰਾਮ ਪਮ ਪਮ। ਅੱਛਾ, ਪੜ੍ਹਨ ਲਿਖਣ ਦਾ ਸ਼ੌਕ ਹੈ ਜੀ ਅਵਤਾਰ ਗਿੱਲ ਹੋਰਾਂ ਦਾ? ਹਾਂ, ਮੈਂ ਪੜ੍ਹਦਾ ਰਹਿਣਾ, ਆਪਣਾ ਸ਼ਾਰਟ ਸਟੋਰੀਜ਼ ਪੜ੍ਹਦਾ ਰਹਿਣਾ ਜਾਂ ਕੁਛ ਸ਼ਾਇਰਾਂ ਦੀਆਂ ਕਿਤਾਬਾਂ ਪੜ੍ਹਦਾ ਰਹਿਣਾ ਹੈਗਾ। ਸ਼ਿਵ ਬਟਾਲਵੀਨ ਦੀਆਂ ਕਾਫੀ ਕਿਤਾਬਾਂ ਮੈਂ ਪੜ੍ਹੀਆਂ ਹੋਈਆਂ ਨੇ, ਮੇਰੇ ਕੋਲ ਹੈਗੀਆਂ ਨੇ, ਪੰਜਾਬੀ ਵਿੱਚ ਪ੍ਰੋਫੈਸਰ ਮੋਹਨ ਸਿੰਘ ਨੇ ਉਹਨਾਂ ਦੇ ਹੈਗੇ ਨੇ, ਮੈਂ ਸੁਰਜੀਤ ਪਾਤਰ ਦਾ ਬਹੁਤ ਵੱਡਾ ਫੈਨ ਹੈਗਾ। ਰਾਤੀ ਮੈਂ ਬੈਠਾ ਸੀਗਾ, ਮੇਰਾ ਦੋਸਤ ਹੈ ਸ਼ਮਸ਼ੇਰ ਸੰਧੂ, ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਮੈਂ ਪਾਤਰ ਸਾਹਿਬ ਨੂੰ ਮਿਲਣਾ ਚਾਹੁੰਦਾ, ਕਹਿੰਦਾ ਅਗਲੀ ਵਾਰ ਤੁਸੀਂ ਜਦੋਂ ਆਪ ਬਹਿ ਜਾਂਦੇ ਇਕੱਠੇ। ਉਹਨਾਂ ਨੇ ਇੰਨੀਆਂ ਵਧੀਆ ਵਧੀਆ ਕਵਿਤਾ ਸੁਣਾਈਆਂ ਪਾਤਰ ਸਾਹਿਬ ਦੀਆਂ, ਕਮਾਲ ਕਰਤਾ ਉਹਨਾਂ ਨੇ। ਭਾਜੀ ਕਿੱਧਰੋਂ ਮੁੰਬਈ ਵਾਲੇ ਹੋ ਤੁਸੀਂ, ਮੈਨੂੰ ਤਾਂ ਸਮਝ ਨਹੀਂ ਆ ਰਿਹਾ ਹੈਗਾ। ਉਹ ਮੈਂ ਉੱਥੇ ਵੀ ਧੱਕੇ ਰਾਹੀ ਚਲਿਆ ਗਿਆ। ਨਹੀਂ ਮਤਲਬ ਤੁਸੀਂ ਆਹ ਜਿਹੜੇ ਸ਼ਾਇਰਾਂ ਦੇ ਨਾਂ ਲੈ ਰਹੇ ਹੋ, ਜਿਹੜੀਆਂ ਗੱਲਾਂ ਕਰ ਰਹੇ ਹੋ, ਇਹ ਤਾਂ ਮੈਨੂੰ ਲੱਗਦਾ ਸਾਡੇ ਬਹੁਤੇ ਪੰਜਾਬੀਆਂ ਨੂੰ ਵੀ ਨਹੀਂ ਪਤਾ ਹੋਣਾ। ਨਹੀਂ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ, ਆਪਾਂ ਪੰਜਾਬੀਆਂ ਨੂੰ ਨਾ ਅੰਡਰ ਐਸਟੀਮੇਟ ਕਰ ਦਿੰਦੇ, ਪੰਜਾਬੀਆਂ ਜੀ ਕੋਈ ਗੱਲ ਕਿਸੇ ਗੱਲੋਂ ਘੱਟ ਨਹੀਂ ਹੈਗੀ। ਨਹੀਂ ਹੁਣ ਜਿਹੜੀ ਅਸੀਂ ਮੁੰਬਈ ਬਾਰੇ ਸਾਡੇ ਮਨ ਦੇ ਵਿੱਚ ਜਿਹੜੇ ਮਿਸ ਕਨਸੈਪਸ਼ਨ ਸੀ ਨਾ, ਜਿਹੜੀਆਂ ਧਾਰਨਾਵਾਂ ਗਲਤ ਬਣੀਆਂ ਹੋਈਆਂ ਸੀ, ਉਹ ਬਹੁਤ ਹੱਦ ਤੱਕ ਤੁਸੀਂ ਇਸ ਮੰਚ ਤੇ ਜਿਹੜੀਆਂ ਗੱਲਾਂ ਕੀਤੀਆਂ ਦੂਰ ਹੋ ਗਈਆਂ ਨੇ ਜੀ। ਉਹ ਯਾਰ ਉਹ ਕਹਿੰਦੇ ਨੇ ਨਾ ਪੰਜਾਬੀ, ਯਾਰ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਉਹ ਤੁਹਾਡਾ ਵਾਹ ਇਹ ਜੇ ਬੰਦੇ ਦਾ ਪੈ ਗਿਆ ਤਾਂ ਤੁਹਾਡੀ ਕਿਤੇ ਗਲਤ ਫਹਿਮੀ ਦੂਰ ਹੋ ਗਈ, ਕੱਲ ਕੋਈ ਹੋਰ ਮਿਲ ਗਿਆ ਬੰਦਾ, ਫਿਰ ਨਹੀਂ ਯਾਰ ਉਹ ਗਲਤ ਸੀ, ਇਹੀ ਠੀਕ ਹੈ। ਨਹੀਂ ਬਿਲਕੁਲ ਜੀ, ਕਿਉਂਕਿ ਇਸ ਮੰਚ ਤੇ ਪਹਿਲਾਂ ਦਾਰਾ ਸਿੰਘ ਜੀ ਆਏ ਸੀ, ਉਹਨਾਂ ਦਾ ਲੜਕਾ ਬਿੰਦੂ ਆਇਆ ਸੀਗਾ ਜੀ, ਉਹਨਾਂ ਨੂੰ ਜਿਹੜੇ ਮਿਲੇ ਸੀ ਉਹ ਗੱਲਾਂ ਬਾਤਾਂ ਹੁਣ ਤੁਸੀਂ ਪੱਕੇ ਪੈਰੀ ਕਰ ਚੱਲੇ ਹੋ, ਬੜੀ ਖੁਸ਼ੀ ਹੋਈ ਹੈ ਜੀ ਸਾਨੂੰ ਤਾਂ। ਦਾਰਾ ਜੀ ਬਿੰਦੂ ਬਹੁਤ ਵਧੀਆ ਬੰਦੇ ਨੇ, ਔਰ ਬਿਲਕੁਲ ਆਪਣੇ ਜੱਟ ਬੰਦੇ ਨੇ, ਜੱਟ ਭਰਾ ਨੇ, ਬਹੁਤ ਇਸੇ ਤਰ੍ਹਾਂ ਬਹੁਤ ਪਿਆਰ ਆਇਆ ਉਹਨਾਂ ਦੇ ਵਿੱਚ, ਤੇ ਬਹੁਤ ਹੀ ਵਧੀਆ ਉਹ ਇਸੇ ਤਰ੍ਹਾਂ ਨੇ। ਉਹ ਤੁਸੀਂ ਜਿੰਨੇ ਜਿੰਨੇ ਬੰਦਿਆਂ ਨੂੰ ਮਿਲੇ, ਧਰਮ ਭਾਜੀ ਦੀ ਗੱਲ ਕੀਤੀ ਸੀ, ਦਾਰਾ ਭਾਜੀ ਹੈਗੇ ਨੇ, ਬਿੰਦੂ ਹੈ, ਹੋਰ ਆਪਣੇ ਜਿੰਨੇ ਨੇ, ਸਾਰੇ ਬੰਦੇ ਬਹੁਤ ਵਧੀਆ ਨੇ ਇਸੇ ਤਰ੍ਹਾਂ। ਅੱਛਾ, ਤੁਸੀਂ ਵੈਸੇ ਤਾਂ ਕੈਮਰੇ ਸਾਹਮਣੇ ਜੀ ਇੱਕ ਸ਼ਿਕਵਾ ਕਰਤਾ ਹੈ ਕਿ ਅਸੀਂ ਪੰਜਾਬੀ ਫਿਲਮਾਂ ਕਰਨੀਆਂ ਚਾਹੁੰਦੇ ਹਾਂ, ਸਾਡੇ ਤੱਕ ਅਪਰੋਚ ਨਹੀਂ ਹੁੰਦੀ। ਮਤਲਬ ਹੁਣ ਹੋ ਸਕਦਾ ਕਿਸੇ ਫਿਲਮ ਬਣਾਉਣ ਵਾਲੇ ਨੇ ਪ੍ਰੋਗਰਾਮ ਦੇਖਿਆ ਹੋਵੇ, ਉਹ ਹੁਣ ਜਦ ਤੁਹਾਡੇ ਕੋਲ ਆਊਗਾ, ਮਤਲਬ ਬੜੀ ਜਲਦ ਅਸੀਂ ਤੁਹਾਨੂੰ ਕਿਸੇ ਪੰਜਾਬੀ ਫਿਲਮ 'ਚ ਹੋ ਸਕਦਾ ਦੇਖ ਲਈਏ। ਜ਼ਰੂਰ ਜ਼ਰੂਰ, ਮੈਂ ਵੈਸੇ ਇੱਕ ਮੇਰੀ ਪੰਜਾਬੀ ਪਿਕਚਰ ਤਿਆਰ ਪਈ ਹੈ ਕਾਫੀ ਟਾਈਮ ਤੋਂ, ਲੱਗੀ ਨਹੀਂ, ਉਹਦਾ ਨਾਂ ਹੈ MLA ਨੱਥਾ ਸਿੰਘ। ਓਕੇ, ਉਹ ਤਿਆਰ ਪਈ ਹੈ, ਬਾਕੀ 5-6 ਪਿਕਚਰਾਂ ਮੈਂ ਪਹਿਲਾਂ ਕੀਤੀਆਂ ਨੇ, ਮੈਂ ਤੁਹਾਡੇ ਨਾਲ ਜ਼ਿਕਰ ਕਰ ਰਿਹਾ ਸੀ ਪ੍ਰੋਗਰਾਮ ਤੋਂ ਪਹਿਲਾਂ, ਸਤਿ ਸ਼੍ਰੀ ਅਕਾਲ ਰਿਲੀਜ਼ ਹੋਈ ਹੈ, ਮਿੱਤਰ ਪਿਆਰੇ ਨੂੰ, ਆਪਣਾ ਕਚਹਿਰੀ, ਉਡੀਕਾਂ, ਲੱਖ ਪਰਦੇਸੀ ਹੋਈ ਹੈ, ਬਾਬੁਲ ਦਾ ਵਿਹੜਾ, 6-7 ਪਿਕਚਰਾਂ ਕੀਤੀਆਂ ਨੇ, ਹੁਣ ਨੱਥਾ ਸਿੰਘ MLA ਜਦ ਵੀ ਲੱਗੂਗੀ ਉਹ, ਅਤੇ ਮੈਂ ਆਈ ਐਮ ਆਲਵੇਜ਼ ਓਪਨ ਟੂ ਪੰਜਾਬੀ ਫਿਲਮਸ, ਆਈ ਵੁੱਡ ਲਵ ਟੂ ਡੂ ਇਟ। ਅਤੇ ਥੀਏਟਰ ਬਾਰੇ ਕੀ ਵਿਚਾਰ ਹੈਗੇ ਨੇ ਜੀ, ਕੰਟੀਨਿਊ ਥੀਏਟਰ ਤੇ ਆਪਣਾ ਅਖੀਰ ਤੱਕ? ਅੱਛਾ, ਬੱਚੇ ਤੁਹਾਡੇ, ਮੈਂ ਵੈਸੇ ਇਸ ਆਪਣੀ ਗੱਲਬਾਤ ਜ਼ਿਕਰ ਕਰਨਾ ਭੁੱਲ ਗਿਆ, ਉਹ ਇਸ ਲਾਈਨ ਦੇ ਵਿੱਚ ਆਉਣ 'ਚ ਇੰਟਰਸਟਡ ਹੈਗੇ ਨੇ ਜੀ? ਹਾਂ ਜੀ, ਦੋਨੋਂ ਇੰਟਰਸਟਡ ਨੇ, ਬੇਟੀ ਮੇਰੀ ਨੇ ਇਸੇ ਸਾਲ ਗ੍ਰੈਜੂਏਸ਼ਨ ਕੀਤੀ,
वो अपनी तैयारी च लग्या होया जे ट्रेनिंग चल रही उहदी। अच्छा चलो समा घट है जी, जांदे जांदे अंतिम सवाल, अवतार गिल दी फ्यूचर दे की टारगेट्स हैगे ने जी? इस तरह कोई वड्डा टारगेट मैं सोचा नहीं है, लेकिन ये है कि हर माँ प्यो चाहता साढ़े बच्चे कामयाब हो जाए। साड़ी तो बहुत ही नंगी थोड़ी रह गई है, हसते खेलते बाकी दी भी गुजर जाए। इस तरह प्यार मुहब्बत लोगों जिमें मिले मिलता रहे, पंजाब आते रहिए, मुड़ के फिर तुहानू मिलिए, फिर इस प्रोग्राम च आइए, इसे बहाने पंजाब होर चक्कर लग जू। यही है टारगेट नहीं है, ये छोटी छोटिया ख्वाहिशा ने, छोटी छोटिया खुशियां ने, बस यही है। नहीं जरूर जी, साड़ी दा दुआ है कि तुहाडी सेहत चंगी रहे, तुसी इसे तरह काम करो। बस बस बस, सेहत ठीक है तो फिर तो पंजाबी आदमी जट आदमी फिर किसी समझते ही कुछ नहीं। ना ठीक हो नहीं समझता, जो ठीक है तो फिर तो बड़क मारदा। चलो जी, साढ़े इस मंच से आए, बहुत खुलियां डुलियां गल्लां कीतियां, तुहाडा बहुत बहुत शुक्रिया जी। थैंक यू वेरी मच, मैनू भी बहुत चंगा लगे इत्थे आके, बहुत बहुत धन्यवाद। सो दर्शको, तुहानूं साडी अज दी मुलाकात, अज दा प्रोग्राम कहो जिहा लगे, अपने फीडबैक, सुझाव, मशवरे सानूं जरूर लिख भेजियो।